गुरु प्यारी गुरु सवारी गुरु दा ही खास रूप साध संगत जीओ। आओ फतेह दी सांझ पाइए। वाहिगुरु जी का खालसा वाहिगुरु जी की फतेह। वाहिगुरु जी अज आपां धन धन श्री गुरु ग्रंथ साहिब जी की कृपा सदका 8वीं अष्टपदी की व्याख्या आरंभ करते हाँ। श्लोक मन साचा मुख साचा सोए, अवर ना पेखे एक बिन कोए। जिस दे मन विच सच्चा है मोह विच भी ओही सच्चा है। नानक ये लक्षण ब्रह्म ज्ञानी होए। ये लक्षण ब्रह्म ज्ञानी पुरुष दे हुंदे हन। अष्टपदी ब्रह्म ज्ञानी सदा निर्लेप। ब्रह्म ज्ञानी सदा निर्लेप रहता है। जैसे जल मैं कमल अलेप। जिस तरह पानी विच कमल बिना भिजे रहता है। ब्रह्म ज्ञानी सदा निर्दोख। ब्रह्म ज्ञानी सदा दोष रहत हुंदा है। जैसे सूर सर्ब को सूख। जिवें सूरज सब नूं इक्को जिहा सुकांदा है। ब्रह्म ज्ञानी कै दृष्ट समान। ब्रह्म ज्ञानी की दृष्टि एक सार हुंदी है। जैसे राज रंक को लागे तुल पवान। जिवें अमीर गरीब सब नूं इक्को जही हवा लगदी है। ब्रह्म ज्ञानी के धीरज एक। ब्रह्म ज्ञानी दे अंदर एक सार धीरज हुंदा है। ज्यों बउआ को खोदे को चंदन लेप। जिवें धरती नूं कोई खोजदा है ते चंदन नाल लेपदा है। ब्रह्म ज्ञानी का यह गनाओ। ब्रह्म ज्ञानी का इहो गुण है। नानक जो पावक का सहज सुभाव। हे भाई जिवें अग्नि का सधारण सुभाव हुंदा है। ब्रह्म ज्ञानी निर्मल ते निर्मला। ब्रह्म ज्ञानी पवित्र तो पवित्र हुंदा है। जैसे मैल न लागे जला। जिवें पानी नूं मैल नहीं लगदी। ब्रह्म ज्ञानी के मन होए प्रगास। ब्रह्म ज्ञानी दे मन विच यह प्रकाश हुंदा है। जैसे तर उपर आकाश। जिवें पृथ्वी अते प्रकाश प्रकाशदा है। ब्रह्म ज्ञानी के मित्र सतर समान। ब्रह्म ज्ञानी नूं मित्र ते वैरी इक्को जिहे दिखदे हन। ब्रह्म ज्ञानी के ना ही अभिमान। ब्रह्म ज्ञानी दे मन विच हंकार नहीं हुंदा। ब्रह्म ज्ञानी ऊच ते ऊचा। ब्रह्म ज्ञानी उच्चियां तो ऊचा हुंदा है। मन अपने है सब ते नीचा, पर अपने मन विच सब तो नीवा समझदा है। ब्रह्म ज्ञानी से जन पए। ब्रह्म ज्ञानी वो पुरुष हुंदे हन। नानक जिन प्रभ आप करे। जिन्हां नूं परमात्मा आप करदा है। ब्रह्म ज्ञानी सगल की रीना। ब्रह्म ज्ञानी सब दी चरण धूड़ हुंदा है। आत्म रस ब्रह्म ज्ञानी चीना। आत्म रस नूं ब्रह्म ज्ञानी ने जानिया है। ब्रह्म ज्ञानी की सब ऊपर मया। ब्रह्म ज्ञानी दी सब उत्ते किरपा हुंदी है। ब्रह्म ज्ञानी ते किश बुरा न पिया। ब्रह्म ज्ञानी तो कुछ बुरा नहीं हुंदा। ब्रह्म ज्ञानी सदा समदर्शी। ब्रह्म ज्ञानी सदा ही सम सृष्ट हुंदा है। ब्रह्म ज्ञानी की दृष्टि अमृत बरसी। ब्रह्म ज्ञानी की दृष्टि विचों अमृत वरदा है। ब्रह्म ज्ञानी बंधन ते मुक्ता। ब्रह्म ज्ञानी बंधना तो मुक्त हुंदा है। ब्रह्म ज्ञानी की निर्मल जुगता। ब्रह्म ज्ञानी की शुद्ध मर्यादा हुंदी है। ब्रह्म ज्ञानी का भोजन ज्ञान। ब्रह्म ज्ञानी का भोजन ज्ञान हुंदा है। नानक ब्रह्म ज्ञानी का ब्रह्म ध्यान। परमेश्वर ब्रह्म ज्ञानी का परमेश्वर विच ध्यान हुंदा है। ब्रह्म ज्ञानी एक ऊपर आस। ब्रह्म ज्ञानी की एक उत्ते ही आस हुंदी है। ब्रह्म ज्ञानी का नहीं विनाश। ब्रह्म ज्ञानी का नाश नहीं हुंदा। ब्रह्म ज्ञानी के गरीबी समाहा। ब्रह्म ज्ञानी ते मन विच गरीबी समाई रहंदी है। ब्रह्म ज्ञानी पर उपकार उमाहा। ब्रह्म ज्ञानी नूं पर उपकार दा उत्साह रहिंदा है। ब्रह्म ज्ञानी के नाही तंदा। ब्रह्म ज्ञानी नूं कोई उलझन नहीं पैंदी। ब्रह्म ज्ञानी ले तावत बंदा। ब्रह्म ज्ञानी दौड़ के मन नूं बन लैंदा है। ब्रह्म ज्ञानी के होए सो भला। ब्रह्म ज्ञानी तो जो होवे सो भला हुंदा है।
ਬ੍ਰਹਮ ਗਿਆਨੀ ਸਫਲ ਫਲਾ। ਬ੍ਰਹਮ ਗਿਆਨੀ ਚੰਗੇ ਫਲਾਂ ਨਾਲ ਫਲਦਾ ਹੈ। ਬ੍ਰਹਮ ਗਿਆਨੀ ਸੰਗ ਸਗਲ ਆਧਾਰ। ਬ੍ਰਹਮ ਗਿਆਨੀ ਦੇ ਸੰਗ ਨਾਲ ਸਭ ਦਾ ਉਧਾਰ ਹੁੰਦਾ ਹੈ। ਨਾਨਕ ਬ੍ਰਹਮ ਗਿਆਨੀ ਜਪੇ ਸਗਲ ਸੰਸਾਰ। ਬ੍ਰਹਮ ਗਿਆਨੀ ਨੂੰ ਸਾਰਾ ਸੰਸਾਰ ਜਪਦਾ ਹੈ। ਬ੍ਰਹਮ ਗਿਆਨੀ ਕੇ ਏਕੇ ਰੰਗ। ਬ੍ਰਹਮ ਗਿਆਨੀ ਨੂੰ ਇੱਕ ਨਾਲ ਹੀ ਪ੍ਰੇਮ ਹੁੰਦਾ ਹੈ। ਬ੍ਰਹਮ ਗਿਆਨੀ ਕੇ ਬਸੇ ਪ੍ਰਭ ਸੰਗ। ਬ੍ਰਹਮ ਗਿਆਨੀ ਦੇ ਨਾਲ ਪ੍ਰਭੂ ਵਸਦਾ ਹੈ। ਬ੍ਰਹਮ ਗਿਆਨੀ ਕੇ ਨਾਮ ਆਧਾਰ। ਬ੍ਰਹਮ ਗਿਆਨੀ ਨੂੰ ਇੱਕ ਨਾਮ ਦਾ ਆਸਰਾ ਹੁੰਦਾ ਹੈ। ਬ੍ਰਹਮ ਗਿਆਨੀ ਕੇ ਨਾਮ ਪਰਵਾਰ। ਬ੍ਰਹਮ ਗਿਆਨੀ ਦਾ ਇੱਕ ਨਾਮ ਹੀ ਪਰਿਵਾਰ ਹੁੰਦਾ ਹੈ। ਬ੍ਰਹਮ ਗਿਆਨੀ ਸਦਾ ਸਦ ਜਾਗਤ। ਬ੍ਰਹਮ ਗਿਆਨੀ ਸਦਾ ਹੀ ਸਾਵਧਾਨ ਰਹਿੰਦਾ ਹੈ। ਬ੍ਰਹਮ ਗਿਆਨੀ ਉਹ ਬਦ ਤਿਆਗਤ। ਬ੍ਰਹਮ ਗਿਆਨੀ ਹੰਕਾਰ ਵਾਲੀ ਬੁੱਧੀ ਨੂੰ ਤਿਆਗ ਦਿੰਦਾ ਹੈ। ਬ੍ਰਹਮ ਗਿਆਨੀ ਕੇ ਮਨ ਪਰਮਾਨੰਦ। ਬ੍ਰਹਮ ਗਿਆਨੀ ਦੇ ਮਨ ਵਿੱਚ ਪੂਰਨ ਆਨੰਦ ਹੁੰਦਾ ਹੈ। ਬ੍ਰਹਮ ਗਿਆਨੀ ਕੇ ਘਰ ਸਦਾ ਆਨੰਦ। ਬ੍ਰਹਮ ਗਿਆਨੀ ਦੇ ਹਿਰਦੇ ਵਿੱਚ ਸਦਾ ਹੀ ਆਨੰਦ ਹੁੰਦਾ ਹੈ। ਬ੍ਰਹਮ ਗਿਆਨੀ ਸੁਖ ਸਹਿਜ ਨਿਵਾਸ। ਬ੍ਰਹਮ ਗਿਆਨੀ ਆਤਮ ਸੁਖ ਵਿੱਚ ਵਸਦਾ ਹੈ। ਨਾਨਕ ਬ੍ਰਹਮ ਗਿਆਨੀ ਕਾ ਨਹੀਂ ਵਿਨਾਸ਼। ਬ੍ਰਹਮ ਗਿਆਨੀ ਦਾ ਨਾਸ਼ ਨਹੀਂ ਹੁੰਦਾ। ਬ੍ਰਹਮ ਗਿਆਨੀ ਬ੍ਰਹਮ ਕਾ ਬੇਤਾ। ਬ੍ਰਹਮ ਗਿਆਨੀ ਬ੍ਰਹਮ ਦੇ ਜਾਣਨ ਵਾਲਾ ਹੁੰਦਾ ਹੈ। ਬ੍ਰਹਮ ਗਿਆਨੀ ਏਕ ਸੰਗ ਹੇਤਾ। ਬ੍ਰਹਮ ਗਿਆਨੀ ਦਾ ਇੱਕ ਨਾਲ ਪ੍ਰੇਮ ਹੁੰਦਾ ਹੈ। ਬ੍ਰਹਮ ਗਿਆਨੀ ਕੇ ਹੋਏ ਅਨਚਿਤ। ਬ੍ਰਹਮ ਗਿਆਨੀ ਦੇ ਮਨ ਵਿੱਚ ਬੇਫਿਕਰੀ ਹੁੰਦੀ ਹੈ। ਬ੍ਰਹਮ ਗਿਆਨੀ ਦਾ ਨਿਰਮਲ ਮੰਤ। ਬ੍ਰਹਮ ਗਿਆਨੀ ਦਾ ਉਪਦੇਸ਼ ਪਵਿੱਤਰ ਹੁੰਦਾ ਹੈ। ਬ੍ਰਹਮ ਗਿਆਨੀ ਜਿਸ ਕਰੇ ਪ੍ਰਭ ਆਪ। ਬ੍ਰਹਮ ਗਿਆਨੀ ਜਿਸ ਨੂੰ ਪ੍ਰਭੂ ਆਪ ਉੱਚਾ ਕਰਦਾ ਹੈ। ਬ੍ਰਹਮ ਗਿਆਨੀ ਕਾ ਵੱਡ ਪ੍ਰਤਾਪ। ਉਸ ਬ੍ਰਹਮ ਗਿਆਨੀ ਦਾ ਵੱਡਾ ਪ੍ਰਤਾਪ ਹੁੰਦਾ ਹੈ। ਬ੍ਰਹਮ ਗਿਆਨੀ ਕਾ ਦਰਸ ਵੱਡ ਭਾਗੀ ਪਾਈਐ। ਬ੍ਰਹਮ ਗਿਆਨੀ ਦਾ ਦਰਸ਼ਨ ਵੱਡੇ ਭਾਗਾਂ ਨਾਲ ਪਾਈਦਾ ਹੈ। ਬ੍ਰਹਮ ਗਿਆਨੀ ਕੋ ਬਲ ਬਲ ਜਾਈਏ। ਬ੍ਰਹਮ ਗਿਆਨੀ ਦੇ ਸਦਾ ਹੀ ਬਲਹਾਰ ਜਾਈਏ। ਬ੍ਰਹਮ ਗਿਆਨੀ ਕੋ ਖੋਜੇ ਮਹੇਸ਼ਰ। ਬ੍ਰਹਮ ਗਿਆਨੀ ਨੂੰ ਸ਼ਿਵ ਜੀ ਅਧਿਕ ਲੱਭਦੇ ਹਨ। ਨਾਨਕ ਬ੍ਰਹਮ ਗਿਆਨੀ ਬ੍ਰਹਮ ਆਪ ਪਰਮੇਸ਼ਰ। ਨਾਨਕ ਬ੍ਰਹਮ ਗਿਆਨੀ ਆਪ ਪਰਮੇਸ਼ਰ। ਬ੍ਰਹਮ ਗਿਆਨੀ ਆਪ ਪਰਮੇਸ਼ਰ ਹੈ। ਬ੍ਰਹਮ ਗਿਆਨੀ ਕੀ ਕੀਮਤ ਨਾ ਹੈ। ਬ੍ਰਹਮ ਗਿਆਨੀ ਕੀ ਕੀਮਤ ਨਹੀਂ ਪੈਂਦੀ। ਬ੍ਰਹਮ ਗਿਆਨੀ ਕੇ ਸਗਲ ਮਨ ਮਾਹੈ। ਬ੍ਰਹਮ ਗਿਆਨੀ ਦੇ ਮਨ ਵਿੱਚ ਸਭ ਕੁਝ ਹੈ। ਬ੍ਰਹਮ ਗਿਆਨੀ ਦਾ ਕੌਣ ਜਾਣੇ ਭੇਦ। ਬ੍ਰਹਮ ਗਿਆਨੀ ਦਾ ਭੇਦ ਕੌਣ ਜਾਣ ਸਕਦਾ ਹੈ। ਬ੍ਰਹਮ ਗਿਆਨੀ ਕੋ ਸਦਾ ਉਦੇਸ। ਬ੍ਰਹਮ ਗਿਆਨੀ ਨੂੰ ਸਦਾ ਨਮਸਕਾਰ। ਬ੍ਰਹਮ ਗਿਆਨੀ ਕਥਿਆ ਨਾ ਜਾਏ ਅਧਾਖਰ। ਬ੍ਰਹਮ ਗਿਆਨੀ ਦਾ ਅੱਧਾ ਅੱਖਰ ਵੀ ਕਿਹਾ ਨਹੀਂ ਜਾ ਸਕਦਾ। ਬ੍ਰਹਮ ਗਿਆਨੀ ਸਰਬ ਕਾ ਠਾਕਰ। ਬ੍ਰਹਮ ਗਿਆਨੀ ਸਭਨਾ ਦਾ ਮਾਲਕ ਹੈ। ਬ੍ਰਹਮ ਗਿਆਨੀ ਕੀ ਬ੍ਰਹਮ ਗਿਆਨੀ ਮਤ ਕੌਣ ਬਖਾਨੇ। ਬ੍ਰਹਮ ਗਿਆਨੀ ਦੀ ਮਰਿਆਦਾ ਕੌਣ ਆਖ ਸਕਦਾ ਹੈ। ਬ੍ਰਹਮ ਗਿਆਨੀ ਕੀ ਗਤ ਬ੍ਰਹਮ ਗਿਆਨੀ ਜਾਣੇ। ਬ੍ਰਹਮ ਗਿਆਨੀ ਦੀ ਗਤੀ ਬ੍ਰਹਮ ਗਿਆਨੀ ਹੀ ਜਾਣ ਸਕਦਾ ਹੈ। ਬ੍ਰਹਮ ਗਿਆਨੀ ਕਾ ਅੰਤ ਨਾ ਪਾਰ। ਬ੍ਰਹਮ ਗਿਆਨੀ ਦੇ ਪਾਰਾਵਾਰ ਦਾ ਅੰਤ ਨਹੀਂ ਹੈ। ਨਾਨਕ ਬ੍ਰਹਮ ਗਿਆਨੀ ਕੋ ਸਦਾ ਨਮਸਕਾਰ। ਬ੍ਰਹਮ ਗਿਆਨੀ ਨੂੰ ਸਦ ਹੀ ਨਮਸਕਾਰ ਹੈ। ਬ੍ਰਹਮ ਗਿਆਨੀ ਸਭ ਸ੍ਰਿਸ਼ਟ ਕਾ ਕਰਤਾ। ਬ੍ਰਹਮ ਗਿਆਨੀ ਸਾਰੀ ਦੁਨੀਆ ਦਾ ਮਾਲਕ ਹੈ। ਬ੍ਰਹਮ ਗਿਆਨੀ ਸਦ ਜੀਵੇ ਨਹੀਂ ਮਰਤਾ। ਬ੍ਰਹਮ ਗਿਆਨੀ ਸਦਾ ਜਿਉਂਦਾ ਹੈ, ਮਰਦਾ ਨਹੀਂ ਹੈ। ਬ੍ਰਹਮ ਗਿਆਨੀ ਮੁਕਤ ਜੁਗਤ ਜੀ ਕਾ ਦਾਤਾ। ਬ੍ਰਹਮ ਗਿਆਨੀ ਮੁਕਤੀ ਜੁਗਤੀ ਤੇ ਜੀ ਦਾਨ ਦੇਣ ਵਾਲਾ ਹੈ। ਬ੍ਰਹਮ ਗਿਆਨੀ ਪੂਰਨ ਪੁਰਖ ਵਿਦਾਤਾ। ਬ੍ਰਹਮ ਗਿਆਨੀ ਕਰਮ ਫਲ ਦਾਤਾ ਪੂਰਨ ਪੁਰਖ ਹੈ। ਬ੍ਰਹਮ ਗਿਆਨੀ ਅਨਾਥ ਕਾ ਅਨਾਥ। ਬ੍ਰਹਮ ਗਿਆਨੀ ਅਨਾਥ ਕਾ ਨਾਥ। ਬ੍ਰਹਮ ਗਿਆਨੀ ਅਨਾਥਾਂ ਦਾ ਨਾਥ ਹੈ। ਬ੍ਰਹਮ ਗਿਆਨੀ ਕਾ ਸਭ ਉੱਪਰ ਹਾਥ। ਬ੍ਰਹਮ ਗਿਆਨੀ ਦਾ ਸਭ ਦੇ ਉੱਪਰ ਹੱਥ ਹੈ। ਬ੍ਰਹਮ ਗਿਆਨੀ ਕਾ ਸਗਲ ਆਕਾਰ। ਬ੍ਰਹਮ ਗਿਆਨੀ ਦਾ ਹੀ ਸਾਰਾ ਪਸਾਰਾ ਹੈ। ਬ੍ਰਹਮ ਗਿਆਨੀ ਆਪ ਨਿਰੰਕਾਰ। ਬ੍ਰਹਮ ਗਿਆਨੀ ਆਪ ਹੀ ਨਿਰੰਕਾਰ ਹੈ। ਬ੍ਰਹਮ ਗਿਆਨੀ ਕੀ ਸ਼ੋਭਾ ਬ੍ਰਹਮ ਗਿਆਨੀ ਕੀ ਸ਼ੋਭਾ ਬ੍ਰਹਮ ਗਿਆਨੀ ਬਣੀ। ਬ੍ਰਹਮ ਗਿਆਨੀ ਦੀ ਮਹਿਮਾ ਬ੍ਰਹਮ ਗਿਆਨੀ ਨੂੰ ਹੀ ਬਣਦੀ ਹੈ। ਨਾਨਕ ਬ੍ਰਹਮ ਗਿਆਨੀ ਸਰਬ ਕਾ ਧਨੀ। ਬ੍ਰਹਮ ਗਿਆਨੀ ਸਭਨਾਂ ਦਾ ਮਾਲਕ ਹੈ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਵਾਹਿਗੁਰੂ ਜੀ
ਧੰਨ ਧੰਨ ਸ੍ਰੀ ਗੁਰੂ ਗ੍ਰੰਥ ਸਾਹਿਬ ਜੀ ਕਿਰਪਾ ਕਰਨ, ਆਪਣੇ ਬੱਚਿਆਂ ਨੂੰ ਬਖਸ਼ਣਹਾਰ ਹਨ, ਬਖਸ਼ ਲੈਣ ਜੀ। ਸਾਰੀ ਸੰਗਤ ਬਖਸ਼ਣਹਾਰ ਹੈ, ਬਖਸ਼ ਲੈਣਾ ਜੀ, ਕਿਰਪਾ ਕਰਨੀ। ਆਪ ਜੀ ਵਿਆਖਿਆ ਸੁਣ ਕੇ ਕਮੈਂਟ ਜ਼ਰੂਰ ਕਰਿਆ ਕਰੋ। ਵਾਹਿਗੁਰੂ ਜੀ, ਆਪ ਜੀ ਦੇ ਕਮੈਂਟ ਦੇ ਨਾਲ ਹੋਰ ਵੀ ਜ਼ਿਆਦਾ ਉਤਸ਼ਾਹ ਹੁੰਦਾ ਹੈ ਕਿ ਆਪ ਜੀ ਦੇ ਤੱਕ ਵਿਆਖਿਆ ਪਹੁੰਚਾਈ ਜਾਵੇ, ਹੋਰ ਵੀ ਸ਼ਬਦ ਕੀਰਤਨ ਜਾਂ ਅਕਥ ਕਥਾ ਆਪ ਜੀ ਦੇ ਲਈ ਕੀਤੀ ਜਾਵੇ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।